ते बेसना किने अवतार ओ ते बेसना किने अवतार कोट ब्रह जाके धर्म साल कोटे ब्रह्मंड जाके धर्म साल कोटे देशना आ शब्द पिछली शब्द चौंकी च असी चलाता सी अज दा पूरा ज्ञान लांगे पन्ना है श्री गुरु ग्रंथ साहब जी का 1156 पेज 1156 भैरो महला पंजवा गुरु अर्जन देव जी दे दर्शन असी इस शब्द राही कर रहे हैं कित्थे तक पहुँचा एने ब्रह्मांड ब्रह्मांड कहिंदे है एक सोलर सिस्टम नू एक एक सूरज होवे एक चंद्रमा होवे एक तारियां दी गैलेक्सी होवे तो धरती मतलब एक ब्रह्मांड है साडा इत्थे कोट ब्रह्मांडां दा जिक्र करनगे और ऐसी कुदरत ऐसी नेचर बयान करनगे महाराज दे भी जिहड़ा इहदा मालिक है वह मेरा साहिब है किड्डा धनी है और किड्डा वड्डा है और पूरा नक्शा खिंच के दसणगे भी किस तरह देवी देवते सारे ब्रह्मांड जिन्नी उन्हें बनाया यूनिवर्स किस तरह वो हुक्म से चलता और पता नहीं भी इस महले पंजवें कितों ही पता लगे योजना चीज़ा लेकिन अपने आप दास नीच गिणगे अखीर के उत्ते लेकिन अकाल पुरख की सिफत कर रहे हैं उस दरगाह की उस किंगडम ऑफ गॉड की उस सिस्टम की जिदे आ चीज़ा दसिया और अखीर ते लिया के तोड़ा उस ते लाउणगे भी कोटा ही तीर्थ जिहड़े असी हिंदू तीर्था मन्नी आउने आ कहना उहदे चरणां च की कुछ आ उस एक अकाल पुरख नूं ध्यान च रखण लई एक दी पूजा करन वाले नहीं देखो महाराज की लिख रहे ने इत्थों शब्द शुरू करदे ने बिशन आ जिहड़े वड्डे देव कहिंदे कई इहो जिहे तुरे फिरदे आ कोटे बिशन विष्णु भगवान है बड़ा पारा जिन्हों के फूड मिनिस्टर कहा लोगों को खाना पहुँचाना सारे जिया फूड मिनिस्टर अकाल पुरख ने रखे आ कहते हजे कई आए कई गए कई ये इंचार्ज है इन्हों चीज़ों के लेकिन महाराज अखीर ते आण के अकाल पुरख की सेवा करनगे भी मेरा गोविंद बहुत धनी है कोटि बिशन असी देखना है भई सारी हिंदू कौम और बाकी भी सारे जिन्हें है देवी देवत्या पूजन वाले बड़े बड़े लोग है पर जो उन्हों को होना वो ही मिलना ना बाबा बाबा नानक कहिंदा जिसका साहिब हो भुखा नंगा होवे उसका नफर कितों रज खाए एक मालिक आया वो आप ही भुखा नंगा वो नौकरा ने की खाना इस करके अकाल पुरख के सीधे साहिब दे आ शब्द लाएगा और बाकिया को जड़ियाँ चीज़ा मंगते हैं साड़ी सिक्खी सिर्फ एक अकाल पुरख न मन के और सीधे देखियो किड्डी सिफत है एक दी कर रहे हैं महाराज कोटे बेसना कोटे कहिंदे सैकड़े ही हंड्रड जी इहो जे ने कोटे बेसना किने अवतार कोटे बेसना असी अवतार थ्योरी नू नहीं मानते सिखी इन्हां दे अवतार आउंदे जांदे ऐ मुक्त नहीं होए इस करके कोटे बेसना किने अवतार
ਇਹਨਾਂ ਦੇ ਹੈੱਡਕੁਆਰਟਰ ਬੜੇ ਬੜੇ ਥਾਂ ਹੈ, ਉਹ ਦੱਸ ਰਹੇ ਨੇ ਕੋਟੇ ਬੀਸਨ ਕਿਨੇ ਅਵਤਾਰ ਕੋਟੇ ਬ੍ਰਹਿਮੰਡ ਜਾਂ ਕੇ ਧਰਮ ਸਾਧ। ਆ ਗਿਆ ਵੱਡਾ ਦੇਵਤਾ ਸ਼ਿਵ ਜੀ, ਦੇਖੋ ਕਹਿੰਦੇ ਇਹੋ ਜਿਹੇ ਕਈ ਉਹਨੇ ਪਾ ਕੇ ਫਿਰ ਮਿਟਾ ਸਿੱਟੇ। ਕੋਟੇ ਮਹੇਸ਼ ਕੋਟੇ ਮਹੇਸ਼ ਉਪਾਏ ਸਮਾਏ ਕੋਟੇ ਮਹੇਸ਼ ਉਪਾਏ ਸੁਣਾਏ। ਅਗਲਾ ਦੇਵਤਾ ਜਿਹਨੂੰ ਹਿੰਦੂ ਆਪਣਾ ਪਿਤਾ ਮੰਨਦੇ, ਬੜਾ ਭਾਰਾ ਦੇਵਤਾ ਬ੍ਰਹਮਾ, ਉਹਨੂੰ ਇਸੇ ਕੰਮ ਲਾਇਆ ਵੀ ਜਾਗਣ ਸਾਜਣ ਬਣਾਉਣ 'ਤੇ, ਔਰ ਉਹ ਵੀ ਕਈ ਬ੍ਰਹਮੇ ਨੇ। ਕੋਟੇ ਬ੍ਰਹਮ ਮੇ ਜਾਗ ਸਾਜਣ ਸਾਜਣ ਲਾਏ ਐਸੋ ਧਨੀ ਗੋਬਿੰਦ ਹਮਾਰੋ ਹੁਣ ਕੇ ਐਸੋ ਧਨੀ ਗੋਬਿੰਦ ਵਰਨ ਨਾ ਸਾਕੋ ਗੁਣ ਵਿਸਾਰ ਐਸੋ ਧਨੀ ਗੋਬਿੰਦ ਹਮਾਰਾ ਐਸੋ ਧਨੀ ਰਹੋ। ਕੋਟੇ ਮਾਇਆ ਜਾਂ ਕੈ ਸੇਵਕਾਏ, ਕਈ ਮਾਇਆ ਅਕਾਲ ਪੁਰਖ ਦੀਆਂ ਸੇਵਾ ਕਰ ਰਹੀਆਂ ਨੇ। ਕੋਟੇ ਮਾਇਆ ਜਾਂ ਕੈ ਸੇਵਕਾਏ, ਕੋਟੇ ਕੋਟੇ ਉਪਾਰ ਜਾਣਾ ਕੋਟੇ ਉਪਾਰ ਜਾਣਾ ਤੇਰੇ ਅੰਗ ਕੋਟੇ ਭਗਤ ਆਉਦੇ ਕੋਲ ਰਹਿੰਦੀ ਹੈ। ਕੋਟੇ ਭਗਤ ਬਸਤ ਹਰ ਸੰਗੇ ਐਸੋ ਧਨੀ ਗੋਬਿੰਦ ਹਮਾਰਾ ਵਰਨ ਨ ਸਾਕੋ ਗੁਣ ਵਿਸਾਰਾ। ਕੋਟੇ ਛਤਰਪਤੇ ਛਤਰਪਤੇ ਰਾਜੇ ਬੜੇ ਬੜੇ ਜਿਨ੍ਹਾਂ ਦੇ ਉੱਤੇ ਸਿਰਾਂ ਦੇ ਛਤਰ ਚੁਲਦੇ ਸੀ। ਕੋਟੇ ਛਤਰਪਤੇ ਕਰਤ ਨਮਸਕਾਰ ਕੋਟ ਇੰਦਰ ਕੋਟੇ ਇੰਦਰ ਲਫ਼ਜ਼ ਠਾਡੇ ਆਉਣਾ ਠਾਡੇ ਕਹਿੰਦਾ ਖੜੇ ਹੋਣ ਨੂੰ, ਉਹਨਾਂ ਨੂੰ ਬਹਿਣ ਨੂੰ ਸਾਮ ਨਹੀਂ ਦਿੱਤੀ। ਕੋਟੇ ਇੰਦਰ ਸਾਡੇ ਹੈ ਦੁਆਰ ਉਹਦੇ ਦੁਆਰੇ 'ਤੇ ਖੜੇ ਹੈ। ਕੋਟੇ
इंदर आधे हैं दुआरे एक बैकुंठ नहीं कै उठे बैकुंठ जाकी दृष्टि माहे देखो बैकुंठ जाकी दृष्टि माहे माड़ी जी अकाल पुरख थोड़ी जी दृष्टि कर दे उन्हें कोटां बखुंडां दा दान कर सकदा हो अगे है कोटे नाम जाकी कीमत नाहे तेरे कई नाम है कदे जाप साहब दा पाठ प्यार ना पढ़िया करो देखो किन्ने नाम है कोटे नाम जाकी कीमत नाहे कई उथे अना शब्द नाद बज रहे ने कोटे पूरियत जाकै नाद उते कई अखाड़े एहो जे लगे है कोटे अखाए ए चलत बिस्माद कोटे शकत आ शिव शक ताप पाए के करता अपना हुक्म बरताए एहजियां ताकत कई तुरियां फिर दिया और ओदे उन्हां दे अंडर कोटे शकत और कई शिव जी आज्ञाकार खड़े अकाल पुरख हुक्म कर की करना हुण मैं कोटे शकत शिव आज्ञाकार मैं कोटे जिया देवे आधार कोटे जिया देवे आधार आ गया साड़ा मतलब दी लाइन कई तीर्थ तुरे फिरते है कोटे तीर एक अकाल पुरख दे चरणा विच उहदे चरण की आ उहदे हिरदे चरण शब्द सतिगुर को अकाल पुरख दे चरण फिजिकल नहीं है हिरदे चरण शब्द ही जिहड़ा एडा वड्डा उत्पते परलो शब्द होवे शब्द ही फिर उपत होवे उस ताकत दे नाल ही उस शब्द दी ताकत जिहड़ा असीं शब्द जपदे हां उहदी ताकत नाल ही सारी दुनिया बणाउंदा ढा सिड़दा फिर बनाऊंदा और कई तीर्थों दे विच उस शब्द ने कोटे तीर्थ जाके चरण मझार कोट पवित्र जपत नाम चार चार अंब दा चार नहीं चार मैंने करैक्टर कोटे पवित्र जपत नाम चार कोटे पुजारी कई पूजा कई किस्म दियाँ सब उन्हें लाइया और सब थले ही थले तोरे फिर दे है कोटे पुजारी करते कोट बिसारन अवर न दूजा ऐसो धनी गोविंद हमारा ए वर्ण न सकूं जाकी निर्मल हंस मैं कोटे उसते जाकी अर्थ बहमंस
कोटे उसत ते जाकी करत ब्रह्मांस लो। एक बारी पढ़ लो लिया जग सारा उजाड़ छिड़दा, सब दुनिया जिन्नी बनाई है इनू उर्दू च फिना फिला कहिंदे, सब कुछ फिना कर दिंदा। हाँ उन असी ऋषि मुनिया की जबान च पढ़ लो कहिंदे है, ओट पर लो। और एक निमख, निमख कहिंदे अख जिहड़ी अख की पलक है एक चमक च इन्ना टाइम चो सारी सुबह कर दिंदा। कोटे पर फिर बना भी दिंदा इन्नी छेती, उप तिन मिख माहे मे कोटे पर लो, उप तिन मिख माहे ए कोटे गुणा ज्ञानी कथे ज्ञान निकोट त्यानी तरत त्यान एकोट तपीसर तप ही करते कोट मुनीसर मुनि में रहते। अखीरलियां पालां ते असी आ गए हाँ, और देखो निबेड़ा कित्थे करना है, खीर दी लाइन च उस गुर जिहड़ा शब्द असी जपदे हाँ उहदे ते निबेड़ा करना गुरु अर्जन देव जी महाराज ने। अब गते नाथ ओदी गाते नहीं पा सकते, अब गते नाथ अगोचर उद तक असी पहुंच नहीं सकते, अनअप्रोचेबल उच अकाल पुरख है। अब गते नाथ अगोचर स्वामी एक कमाल दी ओदी ओदा गुण है, वो सारिया च रमे और जिन्ना वर्ण किया सारिया च और इको जहा कि वध घट नहीं, कीड़ी च वध नहीं है जा घट नहीं है, हाथी च कोई ज्यादा नहीं है, पता नहीं किदा रवे आ ऐसा ओद मारे कहते। अब गते ना अगो चल स्वामी पूर बाहर जामी नहीं हो तेरे अंदर ही है, घट कहते जिसम पूर रहा घट अंतर जामी। आ दृष्टि आई महाराज कर गुरु अर्जन पातशाह जेड़ा 16 साल की उम्र ते गुरु नानक की गद्दी ते बैठ गया और आस ज्ञान का लिखारी तोड़ा दिंदा। जत कत देखो बाबा ए जत देखो तेरा आसा, जत कत देखो तेरा आसा। हुण नानक सारे महल्ले ये सब पर होंगे और उस गुर की सिफत करे जड़ा कि सते गुर है और वो जोड़नहारा लिंक है अकाल पुरख नाल, कहना मैं वो कृपा के नाल मैं ये सारा प्रकाश होया। जत कत दे तेरा वासा
ਜਾਤ ਕਤ ਜਾਤ ਕਤ ਦੇਖੂ ਤੇਰਾ ਵਾਸਾ ਨਾਨਕ ਕੋ ਗੁਰੇ ਕੀਓ ਪਰਦਾਸਾ ਏ ਨਾਨਕ ਕੋ ਗੁਰੇ ਕੀਓ ਪਰਦਾਸਾ ਕੀ ਪ੍ਰਕਾਸ਼ ਆਇਆ ਏ ਕੋਟ ਤੀਰਥ ਜਾ ਕੇ ਚਰਨ ਮੁਝਾਰ ਕੋਟ ਤੀਰਥ ਜਾ ਕੇ ਚਰਨ ਝਾਰ ਆਓ ਕਿਸ ਤਰ੍ਹਾਂ ਤੀਰਥ ਮਹਾਰਾਜ ਮਹੱਲੇ ਤੀਜੇ ਦੇ ਦਰਸ਼ਨ ਕਰੀਏ ਬਸੰਤ ਮਹੱਲਾ ਤੀਜਾ ਪੰਨਾ ਹੈ 1169 1169 42ਵਾਂ ਸ਼ਬਦ ਅਸੀਂ ਇਸ 'ਤੇ ਲੈ ਰਹੇ ਹਾਂ ਭਾਈ ਤੀਰਥ ਅਰਥ ਇਹ ਗਿਆਨੀ ਮਨ ਦਾ ਸਭ ਕੁਛ ਤੇਰੇ ਅੰਦਰ ਹੀ ਹੈ ਔਰ ਉਸ ਦਾ ਅਸੀਂ ਸ਼ਬਦ ਸ਼ੁਰੂ ਕਰ ਰਹੇ ਹਾਂ ਜਿਹੜੀ ਹਾਈਲਾਈਟ ਲਾਈਨ ਕੀਤੀ ਅਖੀਰਤੀ ਅਸੀਂ ਉਹ ਸ਼ੁਰੂ ਕਰਾਂਗੇ ਜਿੰਨੇ ਮਰਜ਼ੀ ਤੀਰਥਾਂ 'ਤੇ ਪਾਉਂਦੇ ਫਿਰੋ ਜਿੱਥੇ ਮਰਜ਼ੀ ਚਲੇ ਜਾਓ ਮਹਾਰਾਜ ਕੱਟ ਰਹੇ ਤੀਰਥਾਂ 'ਤੇ ਇੱਥੇ ਤੀਰਥ ਭਾਵੇਂ ਦਿਸੰਤਰ ਲੋਏ ਤੀਰਥ ਭਾਵੇਂ ਦਿਸੰਤਰ ਲੋਏ ਕਿਹਨਾਂ ਹੀ ਲਿਖ ਰਹੇ ਨੇ ਸਿੱਖਾਂ 'ਚ ਇੰਨੀ ਯਾਤਰਾ ਵੱਧ ਗਈਆਂ ਬੱਸਾਂ ਕਰਾ ਕਰਾ ਮਾਰ ਸਾਰੇ ਤੁਰੇ ਫਿਰਦੇ ਯਾਤਰਾ 'ਤੇ ਸਾਹਿਬ ਔਰ ਪਏ ਤਲਾਵਾਂ 'ਚ ਚੁੱਭੀਆਂ ਲਾਉਂਦੇ ਫਿਰਦੇ ਸਾਰੇ ਮਹਾਰਾਜ ਇੱਥੇ ਨਿਬੇੜਾ ਕਰਦੇ ਹੈ ਕਹਿੰਦੇ ਹੈ ਜਿਸ ਜੀਓ ਅੰਤਰ ਮੈਲਾ ਹੋਏ ਜਿਹਦਾ ਜੀਓ ਮੈਲਾ ਅੰਦਰੋਂ ਇੰਨਾ ਕਪਟ ਅੰਦਰ ਹੋਰ ਬਾਹਰੋਂ ਹੋਰ ਉਹ ਜਿੱਥੇ ਮਰਜ਼ੀ ਨਹਾਉਂਦਾ ਫੇਰੇ ਇਹ ਜੀਓ ਜਿਸ ਜੀਓ ਅੰਤਰ ਮੈਲਾ ਹੋ ਸਪੈਲਿੰਗ ਦੇਖਣੀ ਹੈ ਜਿਹਦਾ ਖਾਸ ਉਸ ਬੰਦੇ ਦਾ ਜਿਸ ਔਂਕੜ ਦਿੱਤਾ ਜੀਓ ਮੈਲਾ ਅੰਦਰੋਂ ਜਿਸ ਜੀਓ ਅੰਤਰ ਮੈਲਾ ਹੋ ਤੀਰਥ ਭਾਵੇਂ ਦਸੰਤਰ ਲੋਏ ਇਹ ਤੀਰਥ ਭਾਵੇਂ ਦਸੰਤਰ ਕਹਿੰਦੇ ਦੇਸਾਂ ਪੂਰੀਆਂ ਜਿੱਥੇ ਮਰਜ਼ੀ ਉਹ ਨਾਈ ਚੱਲੇ ਤੀਰਥ ਭਾਵੇਂ ਦਸੰਤਰ ਲੋਏ ਤੋੜਾ ਦਿੰਦੇ ਹੈ ਨਾਨਕ ਸੁਮਿਲੀਐ ਉਹ ਇਸ ਪਾਵਰ ਨੂੰ ਮਿਲਿਆ ਇਸ ਹਸਤੀ ਨੂੰ ਨਾਨਕ ਸੁਮਿਲੀਐ ਸਤਿਗੁਰ ਸੰਗ ਆ ਸਤਿਗੁਰ ਹੈ ਜਿਹਦੀ ਜਗ੍ਹਾ ਇਨਸਾਨ ਮੱਲ ਕੇ ਬੈਠਾ ਹੈ ਔਰ ਇਹੋ ਜਿਹੀਆਂ ਤੁਕਾਂ ਦੇ ਕੇ ਸੰਗਤਾਂ ਨੂੰ ਅੰਨੀਆਂ ਕੀਤੀਆਂ ਜਾ ਰਿਹਾ ਹੈ ਨਾਨਕ ਸੁਮਿਲੀਐ ਸਤਿਗੁਰ ਸੰਗ ਤੋ ਭਾਵ ਜਲ ਕੇ ਤੂੰ ਕਸੇ ਭੰਗ ਕਿਹੜਾ ਕਿਹੜਾ ਜਿਹੜਾ ਸਿੱਖੀ ਜਾਂਦਾ ਨਾ ਹੋਏਗਾ ਕਿਉਂਕਿ ਇਨਸਾਨ ਬੈਠਾ ਸਤਿਗੁਰ ਦੀ ਜਗ੍ਹਾ ਤੂੰ ਨਾਨਕ ਸਤ ਨਾਨਕ ਮੇਲੀਐ ਸਤਿਗੁਰ ਸੰਗ ਤੋ ਭਾਵ ਜਲ ਕੇ ਤੂੰ ਕਸ ਬੰਦ ਉਹ ਜਿਸ ਜੀਉ ਅੰਤਰ ਮੈਲਾ ਹੋ
ਭਾਵੇਂ ਹੇਮਕੁੰਡ ਚੜ ਜਾਏ ਭਾਵੇਂ ਅੰਮ੍ਰਿਤਸਰ ਦੇ ਸਰੋਵਰ 'ਚ ਖੜੇ ਕਿੰਨੀਆਂ ਕੁ ਚੁੱਭੀਆਂ ਲਾ ਲੈ ਔਰ ਨਾਲ ਦੇ ਵੀ ਭਾਈ ਸਾਹਿਬ ਜੀ ਕਿੱਥੇ ਚੱਲੇ ਅੰਮ੍ਰਿਤਸਰ ਸਾਹਿਬ ਚੱਲੇ ਆ ਜੀ ਮੇਰੇ ਨਾਂ ਦੀ ਵੀ ਚੁੱਭੀ ਲਾ ਲਿਆ ਲੈ ਉਹ ਪਾਣੀ 'ਚ ਕਿਤੇ ਲਿਖਿਆ ਚੁੱਭੀਆਂ ਲਾਉਣੀਆਂ ਤੁਹਾਨੂੰ ਸਬਰ ਨਹੀਂ ਆਉਂਦਾ ਕਿਉਂਕਿ ਕੋਈ ਕੱਟ ਨਹੀਂ ਸਕਦਾ ਪੁਜਾਰੀਆਂ ਦਾ ਇੰਨਾ ਜ਼ੋਰ ਹੈ ਸਾਰੀ ਇਸ ਚੀਜ਼ ਦਾ ਉੱਤੇ ਕੋਈ ਹੁਣ ਨਵੇਂ ਤਲਾਅ ਬਣ ਰਹੇ ਨੇ ਗੁਰਦੁਆਰਿਆਂ ਦੇ ਨਾਲ ਨਵੇਂ ਨਵੇਂ ਤਲਾਅ ਉੱਤੇ ਗੱਤੇ 'ਤੇ ਲਿਖਿਆ ਜਾ ਰਿਹਾ ਆਹ ਬੰਗਲਾ ਸਾਹਿਬ ਜਿਹੜਾ ਤਲਾਅ ਹੁਣ ਬਣਾਤਾ ਉੱਤੇ ਲਿਖਿਆ ਰਾਮਦਾਸ ਸਰੋਵਰ ਨਹਾਤੇ ਸਭ ਤੇਰੇ ਪਾਪ ਕਮਾਤੇ ਆ ਦੁੱਖ ਨਿਵਾਰਨ ਸਾਹਿਬ ਇੱਕ ਹੋਰ ਦੁੱਖ ਨਿਵਾਰਨ ਵਾਲਾ ਆਹ ਬਿਜ਼ਨਸ ਸੈਂਟਰ ਖੁੱਲ੍ਹ ਗਿਆ ਦੁੱਖ ਨਿਵਾਰਨ ਤਲਾਅ ਉਹ ਵੀ ਤਲਾਅ ਬਣਾਉਣ ਲੱਗ ਪਏ ਜਿੰਨੇ ਸੰਤ ਸਾਧ ਸਾਰੇ ਤਲਾਅ ਅਸੀਂ ਰੱਜ ਕੇ ਕੱਟਦੇ ਹਾਂ 42ਵੇਂ ਸ਼ਬਦ ਲੈ ਰਹੇ ਹਾਂ ਸੰਗਤ ਜੀ ਉਹ ਜਾਗੋ ਹੁਕਮ ਨਹੀਂ ਆ ਬਾਣੀ ਦਾ ਇਹਨਾਂ ਤਲਾਵਾਂ 'ਚ ਨਹਾਉਣਾ ਤੋ ਜਿਸ ਜੀਉ ਅੰਤਰ ਮੈਲਾ ਹੋਏ ਇਹ ਤੀਰਥ ਭਾਵੇਂ ਸੰਤਰ ਲੋਏ ਕੀ ਕਰੇ ਨਾਨਕ ਮਿਲੀਏ ਸਤ ਗੁਰ ਤਾਂ ਨਹੀਂ ਸਮਝ ਆ ਰਹੀ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਗੁਰ ਬਾਬਾ ਨਾਨਕ ਜੀ ਸਤਿਗੁਰ ਉਹ ਸਤਿਗੁਰ ਭਾਈ ਇਹ ਸੰਗ ਔਰ ਸ਼ਬਦ ਸ਼ਬਦ ਪਹਿਣਾ ਗੁਰ ਮੇਰੇ ਸੰਗ ਸਦਾ ਹੈ ਨਾ ਲੈ ਗੁਰ ਮੇਰੇ ਸੰਗ ਸਦਾ ਗੁਰੂ ਮਹਾਰਾਜ ਦੀ ਅਦਬ ਨਾਲ ਬੀੜ ਲਿਜਾ ਕੇ ਗੁਰ ਮੇਰੇ ਸੰਗ ਸਦਾ ਹੈ ਨਾ ਲਿਓ ਗੁਰਦੇ ਰਾਰੇ ਨੂੰ ਅੰਕੜਾ ਉੱਥੇ ਗੁਰ ਮੇਰੇ ਸੰਗ ਸਦਾ ਹੈ ਨਾ ਸੰਗੇ ਹੈ ਨਾਲੇ ਉਹ ਸਤਿਗੁਰੂ ਉਹ ਜਦ ਤੁਸੀਂ ਜਾ ਕੇ ਸੁੱਖ ਆਸਣ ਕਰਾ ਦਿੰਦੇ ਉਹ ਸੰਗ ਤੁਹਾਡਾ ਹਟ ਜਾਂਦਾ ਮਹਾਰਾਜ ਜੀ ਕਹਿੰਦਾ ਉਹ ਤਾਂ ਸਦਾ ਹੀ ਨਾਲ ਹੈ ਉਹ ਇਹ ਸਾਰੀਆਂ ਚੀਜ਼ਾਂ ਆਦਮ ਨਾਲ ਪਿਆਰ ਨਾਲ ਸਿੱਖੀ ਵਧਾਈ ਬਣਾਈ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ 'ਤੇ ਕੁਛ ਨਹੀਂ ਪ੍ਰਾਪਤੀ ਹੋਣੀ ਆਸ ਸਤਿਗੁਰ ਦਾ ਸੰਗ ਸਮਝੋ ਉਹ ਕੀ ਹੈ ਜਿਸ ਜੀਉ ਮੈਲਾ ਜਿਸ ਜੀਉ ਅੰਤਰ ਮੈਲਾ ਹੋਏ ਜਿਸ ਜੀਉ ਅੰਤਰ ਮੈਲਾ ਹੋਏ ਇਹ ਤੀਰਥ ਭਾਵੈ ਸੰਤਰ ਲੋਏ ਆ ਹੁਣ ਜਿਹੜਾ ਵੱਡਾ ਗੁਰਪੁਰਬ ਇਸ਼ਕ ਹੈ ਪਿਆਰ ਹੈ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਨਾਲ ਮਾਰ ਗੱਡੀਆਂ 'ਤੇ ਗੱਡੀਆਂ ਸਾਰੀਆਂ ਹਜ਼ੂਰ ਖਾਂਬ ਸਾਰੇ ਜਿੰਨੇ ਸਾਰੇ ਸੰਤਾਂ ਨਾਲ ਮਾਰ ਉੱਥੇ ਯਾਤਰਾ ਦੇ ਕੋਈ ਅੰਤ ਨਹੀਂ ਛੱਡਿਆ ਔਰ ਲੰਗਰ ਇੱਕ ਤੋਂ ਬਾਅਦ ਵਾਰੀ ਇੱਧਰ ਪਕੌੜੇ ਮਿਲਦੇ ਜੀ ਇੱਧਰ ਆ ਜਿਹੜੇ ਸੰਤਾਂ ਦੇ ਲੰਗਰ ਉਹ ਸਿਆਣਿਆਂ ਨਾਲ ਮਗਰ ਹੁਣ ਲੇਖ ਅਖਬਾਰਾਂ 'ਚ ਕੱਢਣੇ ਸ਼ੁਰੂ ਕਰਤੇ ਵੀ ਇਹ ਭਾਈ ਲਾਲੋ ਦਾ ਲੰਗਰ ਹੈ ਕਿ ਉਹ ਜਿਹੜਾ ਮਲਕ ਭਾਗੋ ਜਿਹੜਾ ਇਸ ਵੇਲੇ ਜੇਲ੍ਹ 'ਚ ਹੈ ਇੱਕ ਵੈਨਕੂਵਰ ਦਾ ਮਲਕ ਭਾਗੋ ਅਤੇ ਉਹ ਮਤਲਬ ਇਹ ਲੰਗਰ ਤੁਹਾਡਾ ਕਿਹਦਾ ਇਹ ਗੁਰੂ ਮਹਾਰਾਜ ਦਾ ਲੰਗਰ ਲੰਗਰ ਇੰਨਾ ਖਰਚ ਮੇਰਾ ਖਿਆਲ ਆ ਹਜ਼ਾਰਾਂ ਯੂਨੀਵਰਸਿਟੀਆਂ ਸਿੱਖ ਕੌਮ ਦੀਆਂ ਬਣ ਸਕਦੀਆਂ ਜਿਹੜਾ ਸਾਡਾ ਅਜਾ ਹੀ ਪੈਸਾ ਜਾ ਰਿਹਾ ਸਾਰੀ ਕੌਮ ਦਾ ਔਰ ਸਾਰੇ ਤੀਰਥ ਕੱਟੇ ਹੈ ਤੀਰਥ ਭਾਵੇ ਦਸੰਤਰ ਲੋਏ ਇਹ ਤੀਰਥ ਭਾਵੇ ਦਸੰਤਰ ਲੋਏ ਜਿਸ ਜੀਉ ਮੈਂ ਔਰ ਇਹ ਮਹਿਲਾ ਹੋ ਫਿਰ ਪੜੋ ਜਿਸ ਜੀਉ ਅੰਤਰ ਮੈਲਾ ਹੋਏ ਇਹ ਤੀਰਥ ਭਾਵੈ ਦਸੰਤਰ ਲੋਏ ਆ ਤੋੜੇ 'ਤੇ ਲਾਈ ਗੁਰੂ ਅਰਜਨ ਪਾਤਸ਼ਾਹ ਨੂੰ ਦੇਖੋ
ਨਾਨਕ ਮਿਲਿਆ। ਇਹ ਨਹੀਂ ਵੀ ਉਹ ਸੰਗ ਨਾ ਸਤਿਗੁਰੂ ਆਈ ਹੈ ਮੈਟ ਸਤਿਗੁਰੂ ਜਾਂ ਆਈ ਆ, ਉਹ ਸੰਗ ਹੈ ਉਹ ਮਿਲਣਾ ਹੈ। ਜਿੱਦਾਂ ਪਾਣੀ 'ਚ ਪਾਣੀ ਮਿਲ ਜਾਂਦਾ, ਜੋਤ ਜੋਤ ਮਿਲ ਜਾਂਦੀ, ਤੇਰੇ ਅੰਦਰ ਹੀ ਉਹ ਚੀਜ਼ ਦਾ ਨਾਮ ਜਪ ਜਪ ਕੇ ਉਹਦੇ ਅੰਦਰ ਹੀ ਮਿਲ ਜਾ ਉਹਦੇ ਨਾਲ। ਨਾਨਕ ਸਤਿਗੁਰ ਸੰਗ ਤੋ ਭਵ ਜਲ ਕੇ ਵਹਿ ਬਾਕੀ। ਜੇ ਤੂੰ ਇਹ ਸਾਰਾ ਕਰਦਾ ਰਿਹਾ ਤਾਂ ਕੀ ਹੈ, ਦੈਟ ਇਜ਼ ਏ ਫਨ। ਮੌਜ ਮੇਲੇ ਨਹੀਂ ਜਾਂਦੇ ਹੋ, ਸਭ ਕੁਛ, ਕੋਈ ਪ੍ਰਾਪਤੀ ਕਿਸੇ ਨੂੰ ਕੁਛ ਨਹੀਂ। ਆਓ ਸ਼ਬਦ ਸ਼ੁਰੂ ਤੋਂ ਸ਼ੁਰੂ ਕਰੀਏ। ਔਰ ਮਹੱਲੇ ਤੀਜੇ ਗੁਰੂ ਅਮਰਦਾਸ ਸਾਹਿਬ ਜਿਹੜਾ ਖੋ ਦੇ ਸਾਰੇ ਕੰਮ ਇੰਨੇ ਕਰਦਾ ਰਿਹਾ ਸਾਰੀ ਉਮਰ। 63 ਸਾਲ ਦੀ ਉਮਰ 'ਚ ਲੱਗਾ ਗੁਰੂ ਨਾਨਕ ਔਰ ਗੁਰੂ ਅੰਗਦ ਸਾਹਿਬ ਦੀ ਪੋਥੀ ਤੋਂ ਗਿਆਨ ਲਿਆ, ਔਰ ਉੱਥੋਂ ਬਾਅਦ ਉਮਰ ਅੱਜ ਤੋਂ ਸ਼ੁਰੂ ਕਰਦੇ ਨੇ। ਬਸਤਰ ਉਤਾਰੇ ਦਿਗੰਬਰ ਹੋ, ਸਾਰੇ ਬਸਤ ਉਤਾਰਤੇ, ਅਲਫ ਨੰਗੇ ਤੋਰੇ ਫਿਰਦੇ ਆ ਸਾਧ। ਬਸਤਰ ਉਤਾਰੇ ਦਿਗੰਬਰ ਹੋ, ਕਈਆਂ ਨੇ ਕਈ ਕਈ ਸਾਲ ਕੇਸ ਹੀ ਨਹੀਂ ਬਾਏ। ਜਟਾ ਤਾਰੇ ਕਿਆ ਕਮਾਲ ਹੈ ਜੋ, ਮਨ ਨਿਰਮਲ ਨਹੀਂ ਦਸਵੇਂ ਦੁਆਰ, ਇਹ ਮਨ ਨਿਰਮਲ ਨਹੀਂ ਦਸਵੇਂ ਦੁਆਰ, ਵਾਹ ਇਹ ਪਰਮੇ ਪਰਮੇ ਆਵੇ ਮੂੜਾ ਵਾਰ ਆ ਗਿਆ। ਇੱਕ ਨਹੀਂ ਕਹਿਣਾ ਕੱਕੇ ਦਾ ਅੰਕੜ ਗੁੰਗਾ ਨਹੀਂ ਹੈ, ਇੱਕੋ ਇੱਕੋ ਤਿਆਵੋ ਮੂੜ ਮਨਾ, ਇੱਕੋ ਤਿਆਵੋ ਇਹ ਮੂੜ ਮਨਾ, ਇਹ ਪਾਰ ਉਤਰ ਜਾਹੇ ਇੱਕ ਖਿਨਾ, ਇਹ ਪਾਰ ਉਤਰ ਜਾਹੇ ਇੱਕ ਖਿਨਾ, ਇੱਕ ਇੱਕ ਖਿਨਾ ਵੋ ਵਾਹਿਗੁਰੂ ਤੇ ਮੂੜ ਮਨਾ, ਇਹ ਪਾਰ ਉਤਰ ਜਾਹੇ ਇੱਕ ਖਿਨਾ। ਲੈ ਆ ਪੜ੍ਹ ਲੈ ਜਿੰਨੀਆਂ ਮਰਜ਼ੀ ਇਹਨਾਂ ਦੀਆਂ ਧਰਮ ਪੁਸਤਕਾਂ। ਸਿਮ੍ਰਿਤ ਸਾਸਤਰ ਕਰ ਰੱਖੀਆਂ, ਸਿਮਰਤ ਸ਼ਾਸਤਰ ਕਰ ਵਖੀਆਂ, ਇਹ ਨਾਦੀ ਬੇਦੀ ਪੜ੍ਹੇ ਪੁਰਾਣ। ਕਿੰਨੀਆਂ ਚੀਜ਼ਾਂ ਮਨਾ ਕੀਤੀਆਂ ਹੁਣ ਦਸਮ ਪਾਤਸ਼ਾਹ ਨਾ, ਐਸਾ ਸਵੱਈਆ ਦਿੱਤਾ ਰੋਜ਼ ਦਾ, ਐਸ ਐਸ ਹਕੂਮਤ 'ਚ ਐਸ ਐਡਾ ਵੱਡਾ ਪਰਮਾਰ ਸੀ ਇਹਨਾਂ ਦਾ। ਉਹਨਾਂ ਨੇ ਕਿਹਾ ਸਿਮਰਤ ਸ਼ਾਸਤਰ ਬੇਸਬੇ ਬਹੁ ਭੇਦ ਕਹੇ ਹਮ ਏਕ ਨਾ ਜਾਣਿਓ, ਰੱਜ ਕੇ ਕੱਟਿਆ ਇੱਥੇ ਗੁਰੂ ਅਮਰਦਾਸ ਸਾਹਿਬ ਕੱਟ ਰਹੇ। ਸਿਮਰਤ ਸ਼ਾਸਤਰ ਇਨਾਦੀ ਬੇਦੀ ਹੀ ਪੜੇ ਪੁਰਾਣ, ਪਖੰਡ ਦ੍ਰਿਸ਼ਟੇ ਮਨ ਕਪਟ ਕੁਮਾਰ, ਇਹ ਤਿੰਨ ਕਰ ਮਈਆ ਨੇੜੇ ਨਾ, ਜਿਹਨਾਂ ਅੰਦਰ ਕਪਟ ਹੈ ਔਰ ਇਹੋ ਜਿਹੀ ਕਮਾਈ ਕਰਦੇ ਮਹਾਰਾਜ ਕਹਿੰਦੇ ਉਹਦੇ ਰਾਮ ਉਹਨਾਂ ਦੇ ਲਾਗੇ ਨਹੀਂ ਆ ਸਕਦਾ।
तिन कर मैया आ गए रहत मर्यादा वाले हुण इन्ने संजमी बंदे जे को ऐसा संजमी हो किरिया वसेख पूजा करे पर अंतर लोग मन भिखिया माए अंतर लोग मन भिखिया माए कोई निरंजन कैसे पाए कीता हो करे क्या होए ए जिसनु आपे जलाए सोए आगी नदर हुन नदर रे ता परम चुकाए परम माया माया चुकी जांदी फिर नदर करे परम चुकाए ये हुक्म बूझे ता साचा पाए जिस जियो अंतर मैला होए जिस जियो अंतर मैला होए ये तीरथ पावे दसंतर लो क्या तुक निचोड़ नानक मिलिया सतगुर संग नानक मिलिया सतगुर संग ए तो भव जल के ए सतगुर नु मिलनी ते इसे भव जल च डुब जाएगा तू एडा वड्डा माया दा समुंदर है ते अगला असी शब्द दे दर्शन करते हैं 43 नंबर शब्द और असी जिहड़ी हाईलाइट लाइन कीती है ओ शुरू करांगे सत संग ते पग नाए टूरे सत संग ते पग नाए टूरे शब्द है पन्ना है सारंग महला चौथा गुरु रामदास साहब जी का घर पहले ची गा रहे हैं असी और पन्ना है 1198 पेज 1198 देखो जड़ी अंदरली सत संगत है बाहर निरी संगत है अंदरली सत संगत दा महाराज उहदे ते तुक दिंदे ने सत संग ते पग नाए तूरे सत संग ते पग नाए तूरे अट सठे तीरथ मजन किया ठाठ तीर्थों का स्नान कर लंदली सतसंगत न मिले ते अट सठे तीरथ मजन मजन वड्डे तीर्थों का स्नान अट सठे तीरथ मजन किया सतसंग ते पगना सत संग ते पग नाए तूरे
ਅੰਦਰਲੀ ਸਪਿਰਚੁਅਲ ਸਟੇਜ ਆ ਔਰ ਅੰਦਰ ਹੀ ਉਸ ਸੰਗਤ ਨੂੰ ਜਦੋਂ ਮਿਲੀਦਾ ਉਸ ਸਪਿਰਚੁਅਲ ਡਸਟ ਦਾ ਮਹਾਰਾਜ ਕਹਿ ਰਿਹਾ ਸਤ ਸੰਗ ਪੱਗ ਕਹਿੰਦੇ ਪੈਰਾਂ ਨਾਲ ਪੈਰਾਂ ਦੀ ਧੂੜ ਸਤ ਸੰਗ ਤੇ ਪੱਗ ਨਾਏ ਵੱਡੇ ਪੱਗ ਸਤ ਸੰਗ ਤੇ ਪਾਈ ਵੱਡੇ ਪੱਗ ਸਤ ਸੰਗ ਤੇ ਪਾਈ ਹਰ ਹਰ ਨਾਮ ਰਿਹਾ ਹਰ ਪੂਰੇ ਨਵਾਂ ਸ਼ਬਦ ਹੈ ਕਿਹਾ ਮਹਾਰਾਜ ਨਾਮ ਦੀ ਸ਼ਕਤੀ ਦੱਸਦੇ ਕਹਿੰਦੇ ਜੇ ਹਰ ਹਰ ਨਾਮ ਜਪ ਜਪ ਕੇ ਤੂੰ ਭਰਪੂਰ ਅੰਦਰੋਂ ਤਾਂ ਕੀ ਹੋਏਗਾ ਅੱਠ ਸਖਤੀ ਤੀਰਥ ਭਾਵੇਂ ਵਜਨ ਕਰੀ ਚੱਲ ਪਰ ਆ ਜਿਹੜੀ ਸਤ ਸੰਗ ਤੇ ਪੱਗ ਨਾਏ ਸਤ ਸੰਗ ਤੇ ਪੱਗ ਨਾਏ ਬਾਹਰ ਪੈਰਾਂ ਦੇ ਚਰਨ ਪੌੜੀਆਂ ਜੋ ਮਰਜ਼ੀ ਨਾਚ ਚੱਲ ਕਰੀ ਚੱਲ ਮਹਾਰਾਜ ਕਹਿੰਦਾ ਸੱਤ ਦੀ ਸੰਗਤ ਅੰਦਰ ਹੈ ਸੱਤ ਸੰਗ ਤੇ ਪੱਗ ਨਾਏ ਪੂਰੇ ਪੂਰਾ ਗਰੀਬੀ ਜਦੋਂ ਤੂੰ ਉਹ ਸੱਤ ਸੰਗ 'ਚ ਜਾਏਗਾ ਤੇਰੇ 'ਚ ਇੰਨੀ ਗਰੀਬੀ ਆ ਜਾਣੀ ਆ ਮੈਂ ਤਾਂ ਇਹਨਾਂ ਦੀ ਖੇਹ ਅਰਗਾ ਵੀ ਨਹੀਂ ਹੈ ਜੋ ਇੱਥੇ ਬੈਠੇ ਔਰ ਪਹੁੰਚੇ ਹੈ ਵੱਡੇ ਪੱਗ ਸਤ ਸੰਗ ਤੇ ਪਾਈ ਵੱਡੇ ਪੱਗ ਸਤ ਸੰਗ ਤੇ ਪਾਈ ਦੋ ਤੁਕਾਂ ਆਉਂਦੀਆਂ ਲੇਕਿਨ ਖੋਜੀਆਂ ਲਈ ਸੰਗਤ ਜਿੱਥੇ ਲਿਖਿਆ ਹੈਗਾ ਉੱਥੇ ਸੰਗਤ ਦਾ ਹੀ ਫਾਇਦਾ ਹੋਊਗਾ ਜਿੱਥੇ ਸੱਤ ਸੰਗਤ ਆ ਜੇ ਉਹ ਅੰਦਰਲੀ ਚੀਜ਼ ਹੈ ਬਿਨ ਭਾਗਾਂ ਸੱਤ ਸੰਗ ਨਾ ਲੱਭੈ ਆਮ ਬਿਲਡਿੰਗਾਂ ਆਮ ਬਣਾ ਲੈਣੇ ਟੋਲੀਆਂ ਸਤਸੰਗ ਘਰ ਜੀ ਫਲਾਂ ਸੱਤ ਬਿਨ ਭਾਗਾਂ ਸਤਸੰਗ ਨਾ ਲੱਭੈ ਬਿਨ ਸੰਗਤ ਮੈਲ ਭਰੀਜੇ ਜੀ ਉਹ ਜੇ ਸੰਗਤ ਵੀ ਨਹੀਂ ਕਰਾਂਗੇ ਅਸੀਂ ਗੁਰਸਿੱਖਾਂ ਦੀ ਤਾਂ ਵੀ ਮੈਲ ਆ ਜੂਗੀ ਪਰ ਸਤਸੰਗਤ ਬਹੁਤ ਉੱਚੀ ਉੱਥੇ ਸੰਗਤ ਦਾ ਹੀ ਫਲ ਹੈ ਤਾਂ ਉੱਥੇ ਸਤਸੰਗਤ ਦਾ ਬਿਨ ਭਾਗਾਂ ਸਤਸੰਗ ਨਾ ਲੱਭੈ ਔਰ ਬਿਨ ਸੰਗਤੀ ਮਹਿਲ ਭਰੀਜੇ ਜੀ ਉਹ ਕਿਉਂਕਿ ਸਾਡੀ ਬਾਣੀ 'ਚ ਆਉਂਦਾ ਵੀ ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਾਸ ਟੋਰ ਸਿੱਖ ਨਹੀਂ ਸੰਗਤ ਤੋਂ ਬਗੈਰ ਰਹਿ ਸਕਦਾ ਲੇਕਿਨ ਸੱਤ ਸੰਗਤ ਦੀ ਮਹਾਤਮ ਇੱਥੇ ਦਿੱਤਾ ਵੱਡੇ ਪੱਗ ਸਤ ਸੰਗ ਤੇ ਪਾਈ ਵੱਡੇ ਪੱਗ ਹਰ ਹਰ ਨਾਮ ਰਿਹਾ ਹਰ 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 ਨਾਮ ਰਿਹਾ ਵਾਹ ਵਾਹ ਅੱਠ ਸੱਠ ਤੀਰਥ ਮਜਨ ਕੀਆ ਅੱਠ ਸੱਠ ਅੰਦਰ ਹੀ ਅੰਦਰ ਮਜਨ ਅੱਠ ਸੱਠ ਤੀਰਥ ਮਜਨ ਕੀਆ ਸਤ ਸੰਗ ਤੇ ਪੱਗ ਨਾਏ ਪੂਰੇ ਆਹ ਆ ਗਏ ਬਹੁਤ ਸਾਰੇ ਸੰਤ ਕਰਮਖੰਡ ਦੇ ਵਾਸੀ ਅਤੇ ਜਿਨ੍ਹਾਂ ਦੀ ਬਾਣੀ ਹੈ ਸਾਡੇ ਗ੍ਰੰਥ ਸਾਹਿਬ 'ਚ ਹਰ ਕੇ ਹਰ ਕੇ ਸੰਤ ਜਨਾ ਕੀ ਹਮ ਪੂਰੇ ਹਰ ਕੇ ਸੰਤ ਜਿਨਾ ਕੀ ਹਮ ਪੂਰੇ ਹਰ ਕੇ ਸੰਤ ਜਨਾ ਕੀ ਹਮ ਪੂਰੇ ਅਬਾਰ ਦੇ ਠੱਗ ਸੰਤ ਨਹੀਂ ਹਰ ਕੇ ਸੰਤ ਜਨਾ ਕੀ ਹਮ ਪੂਰੇ ਗੁਰੂ ਰਾਮਦਾਸ ਸਾਹਿਬ ਲਿਖਾਰੀ ਆ ਉਹ ਬੜੇ ਬੜੇ ਜਿਹੜੇ ਸੰਤ ਇਹਨਾਂ ਦੀ ਬਾਣੀ ਸਾਡੀ ਪੋਥੀ 'ਚ ਹੈ ਉਹਨਾਂ ਨੇ ਲਿਖ ਰਹੇ ਨੇ ਹਰ ਕੇ ਸੰਤ ਜਨਾ ਕੀ ਹਮ ਤੂਰੇ ਇਹ ਧੂਰ ਮੈਟਰ ਨਹੀਂ ਹੈ ਧੂਰ ਹੈ ਗਰੀਬੀ ਵੀ ਮੈਂ ਉਹਨਾਂ ਨਾਲੋਂ ਵੀ ਗਰੀਬ ਹਾਂ ਹਰ ਕੇ ਸੰਤ ਜਨਾ ਕੀ
हम तुरे मिल सत संगत परम पद पाया मिल अंदर ही सत संगत परम पद आत्म राम रेहा पार पूरे ऐथे रहाव दा प्रकाश कीता आत्म राम रेहा पार पूरे और अंदर ही फिर नाल मिले सतगुर संत मिले शांत पाई सतगुर संत मिले शांत पाई यार ना देखो सतगुर ते संत कठा आ गया सतगुर ने भी संत के सीधा ही तो तेन औंकर दे गए महाराज सतगुर संत मिले शांत पाई सतगुर मिले बाकियां कोल जाओगे ते पड़ासा ही ताड़ियां निकलनियां वे ए सतगुर संत मिले शांत पाइए सतगुर संत मिले शांत पाइए किल वेख दुख काटे सब ओ किल वेख कटणगे हां दिल विख दुख काटे सबे दूरे तेरी आत्मा दी जोत होर चढ़ दिया कलां च हो जाऊगी आत्म जोते पई पर फूल आत्म जोते पई पर पुरख निरंजन देख लिया हजूरे वह पुरख निरंजन देखिया हजूरे वड्डे पागे सतसंग ते पाई वड्डे पागे सतसंग ते पाई हर हर नाम रेहा पर पूरे हर हर नाम रेहा बाबा पर पूरे अठसठ तीरथ मजन किया अठसठ तीरथ मजन नाए तूरे और देखो किन्ना मन साफ होन लगा है दुर्मत बेकार मलीन मत होची दुर्मत बेकार मलीन मत हो हिरदा कसुद लागा मोह पूर हिरदा कसुद लागा मोह पूर बेन कर्मा क्यों संगते बेन संगत भी कर्मा नाल मिलदी बाली भी बेन कर्मा क्यों संगते पाइए ए बेन कर्मा क्यों संगते उन्हां च जिन्हां च होमे हैं वड्डे बनी फिरदे उस संग च नहीं आ सकदे होमे व्याप रेहा मन चूरे होमे व्याप रेहा मन चूरे चूरा ऐसा लफज है बंदा सदा दुखी रहेगा जेड़ा इस जे अंदर हमें है चूरना हुंदा एक बौल्द खरीद लीदा भाई साहब जी वह किले दे नाल बद्धा हुंदा वह किले दे आले दुआले ऐ गर्दन चूरदा रहिंदा पौंदा रहिंदा घर आले तंग आ जांदे की तू खरीद के लिया
ਇਸੇ ਝੂਠ ਨੂੰ ਨਹੀਂ ਹਟਦਾ, ਉਹਨੂੰ ਫਿਰ ਛੇਤੀ ਤੋਂ ਛੇਤੀ ਵੇਚਣ ਦੀ ਕਰਦੇ ਆ। ਇਸ ਕਰਕੇ ਜਿਹਨਾਂ ਨੂੰ ਆਹ ਸੰਗਤ ਨਹੀਂ ਮਿਲਦੀ, ਤੋ ਉਹ ਕੀ ਹੈ, ਕੁਸ਼ੁੱਧ ਲਾਗਾ ਮੋਕੂਰਾ ਹੋਮੇ ਵਿਆਪੇ ਰਿਹਾ ਮਨ ਚੂੜੇ ਇਹ ਬੇਨ ਕਰਮਾ ਕਿਉਂ ਸੰਗਤੇ ਪਾਈਏ, ਬੇਨ ਕਰਮਾ ਕਿਉਂ ਸੰਗਤੇ ਪਾਈਏ, ਹੋਮੇ ਵਿਆਪੇ ਰਿਹਾ ਮਨ ਚੂੜੇ। ਐਡੀ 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 ਦਸ਼ਾ ਪੈੜੀ ਹੋ ਗਈ, ਹੁਣ ਮਿਹਰ ਦੀ ਤੁਕ ਆਏਗੀ। ਹੋ ਹੋ ਦਿਆ ਕਿਰਪਾ ਕਰੇ ਹਰ ਜੀ, ਹੋ ਹੋ ਦਿਆ ਕਿਰਪਾ ਕਰੇ ਹਰ ਜੀ। ਮੈਂ ਨਹੀਂ ਬਾਹਰਲੀ ਸੰਗਤ ਲੈਣਾ ਹੁਣ, ਮੰਗੂ ਸਤ ਸੰਗਤ ਪੱਗ ਤੂੰ, ਮੈਨੂੰ ਹੁਣ ਅੰਦਰ ਦੀ ਸੰਗਤ ਦੇ, ਸਤ ਸੰਗ ਪੱਗ ਤੂਰੇ। ਪੱਗ ਮੈਨੇ ਪਗੜੀ ਨਹੀਂ ਸਮਝਣਾ, ਪੱਗ ਮੈਨੇ ਪੈਰ ਹੈ। ਮੰਗੂ ਸਤ ਸੰਗ ਤੇ ਪੈਰ ਤੂਰੇ। ਅੱਗੇ ਬੜਾ ਪਾਰਾ ਲਫ਼ਜ਼ ਆ ਰਿਹਾ, ਸੰਤ ਦੇ ਤੱਤੇ ਨੂੰ ਔਂਕੜ ਹੈ, ਸਤਿਗੁਰੂ ਹੈ ਨਾਨਕ ਸੰਤ ਮਿਲੇ ਹਰ ਪਾਈਏ, ਨਾਨਕ ਸੰਤ ਮਿਲੇ ਹਰ ਪਾਈਏ। ਪਹਿਲਾਂ ਉਹ ਅੰਦਰ ਸਤਿਗੁਰੂ ਆਏਗਾ, ਫਿਰ ਹਾਲ ਆਏਗਾ, ਨਾਨਕ ਸੰਤ ਮਿਲੇ ਹਰ ਪਾਈਏ, ਨਾਨਕ ਸੰਤ ਮਿਲੇ ਹਰ ਪਾਈਏ। ਔਰ ਸਤਿਗੁਰੂ ਹੀ ਜਨ ਹੈ ਇੱਥੇ, ਜਾਨ ਹਰ ਭੇਟੇ ਰਾਮ ਹਜੂਰੇ, ਨਾਨਕ ਸੰਤ ਨਾਨਕ ਨਹੀਂ ਸੰਤ, ਨਾਨਕ ਭੁਲੇਖਾ ਨਹੀਂ ਖਾਣਾ। ਗਿਆਨਵਾਨਾਂ ਨੇ ਸਾਰੀ ਬਾਣੀ ਫੁੱਲ ਰਹੇ ਹੈ, ਨਾਨਕ ਛਾਪ ਹੈ, ਨਾਨਕ ਛਾਪ ਹੈ, ਨਾਨਕ ਸੰਤ ਮਿਲੇ ਹਾਰ ਪਾਈਏ, ਨਾਨਕ ਸੰਤ ਮਿਲੇ ਹਰ ਪਾਈਏ, ਜਨ ਹਰ ਭੇਟੇ ਆਰਾਮ ਹਜ਼ੂਰੇ, ਜਨ ਹਰ ਭੇਟੇ ਆਰਾਮ ਹਜ਼ੂਰੇ। ਅਗਲਾ ਅਸੀਂ ਸ਼ਬਦ ਲੈਣੇ ਹੈ, ਮੇਰੇ ਮਨ ਸ਼ਬਦ ਲੱਗੋ ਗੁਰਮੀਠਾ, ਮੇਰੇ ਮਨ ਸ਼ਬਦ ਲੱਗੋ ਗੁਰਮੀਠਾ। ਅੰਨਾ ਹੈ 1212 1212 ਪੇਜ ਸਾਰੰਗ ਮਹੱਲਾ ਪੰਜਵਾਂ ਸ਼ਬਦ ਹਾਲੀ ਤੇ ਲੱਗਾ ਨਹੀਂ ਹੈ, ਇੰਨਾ ਕੌੜਾ ਸ਼ਬਦ ਦੇਖਣ ਨੂੰ ਜੀ ਨਹੀਂ ਕਰਦਾ, ਅਤੇ ਲੇਕਿਨ ਜਿਹਨਾਂ ਨੂੰ ਲੱਗਾ ਉਹਦੇ 'ਤੇ ਇਹ ਸ਼ਬਦ ਹੈ, ਮੇਰੇ ਮਨੇ ਸ਼ਬਦ ਲੱਗੋ ਬਾਬਾ ਗੁਰਮੀਠਾ, ਮੇਰੇ ਮਨ ਸ਼ਬਦ ਲੱਗੋ ਗੁਰਮੀਠਾ, ਇਹ ਸ਼ਬਦ ਲੱਗੋ ਗੁਰਮੀਠਾ, ਮੇਰੇ ਮਨੇ ਸ਼ਬਦ ਲੱਗੋ। ਮੇਰੇ ਬਖਸ਼ਿਸ਼ ਦਾ ਦੁਆਰ ਖੁੱਲ ਗਿਆ, ਖੁੱਲਿਓ ਕਰਮ ਪਇਓ ਪਰਗਾਸਾ, ਖੁੱਲਿਓ ਕਰਮ ਪਇਓ ਪਰਗਾਸਾ। ਕੀ ਹੋਇਆ, ਨਾਮਦੇਵ ਜੀ ਆਪਣੇ ਸ਼ਬਦ ਚਲਦੇ ਨੇ, ਨਾਮਦੇਵ ਜੀ ਰੋਟੀ ਖਾ ਰਹੇ ਨੇ, ਇਹ ਕੁੱਤਾ ਆਇਆ ਖੋ ਕੇ ਉਹਨਾਂ ਦੇ ਹੱਥ 'ਚੋਂ ਅਤੇ ਰੋਟੀ ਪਾਣੀ ਲੈ ਗਿਆ, ਮਗਰ ਉਸ ਲੂਣੀ ਵਾਲੀ ਕੌਲੀ ਚੱਕੀ ਫਿਰ ਉਹਦੇ ਮਗਰ ਭਗਵਾਨ ਰੁਖੀ ਮਤ ਖਾਇਓ, ਰੁਖੀ ਨਾ ਖਾਇਆ ਭਾਜੀ ਵੀ ਲੈ ਜਾ। ਹਰ ਦਿਸਦੀ ਇਹ ਚੀਜ਼ ਕਦੋਂ, ਮੇਰੇ ਮਨ ਸਭ ਦੇ ਲੈ ਗੁਰਮੀਠਾ,
ਖੇਡਾਂ ਪਹਿਲਾਂ ਅੰਦਰ ਹੋਈਆਂ ਖੁੱਲੇ ਹੋ ਕਰਮ ਪਾਇਆ ਪਰਦਾਸਾ ਕੱਟ ਕੱਟ ਹਰ ਹਰ ਸ਼ਬਦ ਦਾ ਭੇਦ ਹੈ ਹਰ ਹਰ ਦੋ ਵਾਰੀ ਆ ਗਿਆ ਉਹ ਸਾਰੇ ਨਾਮ ਜਪ ਰਹੇ ਜਿਸਮ ਕੱਟ ਕੱਟ ਹਰ ਹਰ ਦੇਖਿਆ ਨਹੀਂ ਹੈ ਡੀਠਾ ਲਫਜ਼ ਅੰਦਰ ਦੇਖ ਰਿਹਾ ਮੈਂ ਮੇਰੇ ਮਨ ਸਭ ਦੇ ਲਗਾ ਗੁਰਮੀਠਾ ਮੇਰੇ ਮਨ ਸਭ ਦੇ ਲਗਾ ਖੁੱਲੇ ਹੋ ਕਰਮ ਪੈਓ ਪਰਨਾ ਲੱਲੇ ਦੇ ਪੈਰਾਂ 'ਚ ਹਲੰਤ ਹੈ ਖੁੱਲਿਓ ਨਹੀਂ ਹੈ ਖੁੱਲੇ ਹੋ ਕਰਮ ਪੈਓ ਪਰਦਾਸ ਕੱਟ ਕੱਟ ਹਰੇ ਦੀਠਾ ਮੇਰੇ ਮਨ ਸ਼ਬਦ ਲਗੋ ਉਹ ਪਾਰ ਬ੍ਰਹਮ ਅਜੂਨੀ ਕਹਿੰਦੇ ਜਿਹੜਾ ਜੂਨਾ ਚ ਜਾਂਦਾ ਕਾਲ ਪੁਰਖ ਪਾਰ ਬ੍ਰਹਮ ਅਜੂਨੀ ਸੰਭੋ ਪਾਰਿਬਮ ਅਜੂਨੀ ਸੰਭੋ ਬੜਾ ਮੁਸ਼ਕਲ ਲਫ਼ਜ਼ ਹੈ ਰਿਸ਼ੀ ਮਨ ਸੰਭੋ ਕਹਿੰਦੇ ਹੈ ਸਾਹਿਬ ਹੰਗ ਹੈ ਉਹ ਆਪਣੇ ਆਪ ਹੀ ਉਹਦਾ ਡਿਜ਼ਾਇਨ ਬਣੇ ਆ ਪਾਰਿਬ੍ਰਹਮ ਅਜੂਨੀ ਸੰਭੋ ਸਰਬ ਥਾਨ ਅੱਜ ਸਾਰੇ ਥਾਨਾਂ 'ਚ ਬੈਠਾ ਹਰ ਜਿਸਮ 'ਚ ਬੈਠਾ ਹੋ ਸਰਬ ਥਾਨ ਅੱਜ ਸਰਬ ਥਾਨ ਘੱਟ ਫਿਰ ਪੈਓ ਪ੍ਰਾਪਤ ਅੰਮ੍ਰਿਤ ਨਾਮ ਇੰਨੀਆਂ ਹਾਲਤਾਂ ਤੋਂ ਬਾਅਦ ਅੰਦਰ ਅੰਮ੍ਰਿਤ ਦਾ ਨਾਮ ਆ ਗਿਆ ਅੰਮ੍ਰਿਤ ਪੈਓ ਪ੍ਰਾਪਤ ਅੰਮ੍ਰਿਤ ਨਾਮ ਔਰ ਉਹੀ ਚਰਨ ਰੱਬ ਦੇ ਇਹ ਬਲ ਬਲ ਰੱਬ ਚਰਣੀ ਬਲ ਬਲ ਰੱਬ ਚਰਣੀ ਆਹ ਸਤ ਸੰਗ ਤੇ ਕੀਰੇ ਮੁਖੇ ਲਾ ਆ ਗਏ ਸਾਰੇ ਤੀਰਥ ਸਤ ਸੰਗ ਤੇ ਕੀਰੇ ਸਗਲ ਮਜਨ ਮਜਨੀ ਕੀਏ ਸਗਲ ਤੀਰਥ ਮਜਨੀ ਤੋ ਨਾਨਕ ਰੰਗੇ ਜਲੂਰ ਭੈ ਕਹੋ ਨਾਨਕ ਰੰਗੇ ਜਲੂਰ ਭੈ ਹਰ ਰੰਗ ਹਰ ਰੰਗ ਮਜੀਠਾ ਇਹ ਰੰਗ ਕਿੱਦਾਂ ਚੜੇ ਬਾਬਾ ਨਾਨਕ ਕਹਿੰਦਾ ਮੈਂ ਜਦੋਂ ਸਵਾਸ ਸਵਾਸ ਦਿਨ ਰਾਤ ਨਾਮ ਜਪਿਆ ਤੇ ਆਹ ਹਾਲਤ ਹੋਈ ਇੱਕ ਆਖ ਆਖੇ ਸ਼ਬਦ ਆਖੇ ਸ਼ਬਦ ਪਾਖੈ ਅਰਧ ਸੂਰਜ ਦਿਨ ਰਾਤ ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ ਮੁਖ ਉਜਲ ਸਦਾ ਸੁਖੀ
सदा सुखी, सदा सुखी नानक सिमरत एक। वाहिगुरु जी का खालसा, वाहिगुरु जी की फतेह।